सत श्री अकाल दोस्तों। पंजाब गुरु नानक देव जी, गुरु तेग बहादुर जी ते साहिबजादियां दी धरती, एक ऐसी धरती जिथे धर्म लई जान वार दित्ती गई पर धर्म नहीं हारिया। पर अज इसे धरती ते एक नवां सवाल खड़ा हो गया है कि हज़ारां पंजाबी क्रिश्चियनिटी ਵੱਲ क्यों खिंचे जा रहे हैं। पंजाब ਦੇ कई ਪਿੰਡਾਂ ਤੇ ਸ਼ਹਿਰਾਂ ਵਿੱਚ ਨਵੇਂ ਪ੍ਰੇਅਰ ਸੈਂਟਰਸ ਖੁੱਲ ਰਹੇ ਨੇ, ਵੱਡੇ ਵੱਡੇ ਧਾਰਮਿਕ ਇਕੱਠ ਹੋ ਰਹੇ ਨੇ, ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਪ੍ਰੋਗਰਾਮ ਲੱਖਾਂ ਲੋਕਾਂ ਤੱਕ ਪਹੁੰਚ ਰਹੇ ਨੇ ਤੇ ਪੰਜਾਬੀ ਬੋਲੀ ਵਿੱਚ ਪ੍ਰਚਾਰ ਕਰਦੇ ਪਾਸਟਰ ਇੱਕ ਨਵੀਂ ਤਸਵੀਰ ਸਾਹਮਣੇ ਲੈ ਕੇ ਆ ਰਹੇ ਨੇ। ਕਿਸੇ ਲਈ ਇਹ ਰੂਹਾਨੀ ਬਦਲਾਵ ਹੈ, ਕਿਸੇ ਲਈ ਦੁੱਖ, ਮਜਬੂਰੀ ਤੇ ਉਮੀਦ ਵਿੱਚ ਮਿਲਿਆ ਸਹਾਰਾ ਤੇ ਕੁਝ ਲੋਕ ਇਸ ਨੂੰ ਇੱਕ ਸੋਚੀ ਸਮਝੀ ਮੁਹਿੰਮ ਕਹਿੰਦੇ ਨੇ। ਮੇਰੇ ਕਿਸੇ ਵੀ ਪੇਕੇ ਪਰਿਵਾਰ ਨੂੰ, ਮੇਰੇ ਕਿਸੇ ਭੈਣਾਂ ਨੂੰ, ਭਰਾ ਨੂੰ ਇਸ ਗੱਲ ਦੀ ਕੋਈ ਵੀ ਪ੍ਰੋਬਲਮ ਨਹੀਂ ਆ। ਪਰ ਅਸਲ ਸੱਚ ਕੀ ਹੈ? ਅੱਜ ਅਸੀਂ ਸਿਰਫ ਨੰਬਰਸ ਜਾਂ ਐਲੀਗੇਸ਼ਨਸ ਨਹੀਂ ਦੇਖਾਂਗੇ, ਅਸੀਂ ਉਹ ਕਹਾਣੀ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਵਿਸ਼ਵਾਸ, ਗਰੀਬੀ, ਜਾਤ ਪਾਤ, ਬਿਮਾਰੀ, ਪਹਿਚਾਣ ਤੇ ਸਿਆਸਤ ਸਭ ਇੱਕ ਦੂਜੇ ਨਾਲ ਜੁੜ ਜਾਂਦੇ ਨੇ। ਕਿਉਂਕਿ ਸੱਚ ਅਕਸਰ ਇੱਕ ਪਾਸੇ ਨਹੀਂ ਹੁੰਦਾ, ਉਹ ਦੋਨੋਂ ਪਾਸਿਆਂ ਦੇ ਵਿਚਕਾਰ ਕਿਤੇ ਨਾ ਕਿਤੇ ਲੁਕਿਆ ਹੁੰਦਾ ਹੈ। ਉੱਨੀ ਸੌ 98 ਵਿੱਚ ਪੰਜਾਬ ਪੁਲਿਸ ਦੇ ASI ਗੁਰਨਾਮ ਸਿੰਘ ਦੀ ਜ਼ਿੰਦਗੀ ਇੱਕ ਅਜਿਹੇ ਮੋੜ ਤੇ ਖੜੀ ਸੀ ਜਿੱਥੇ ਘਰ, ਪਰਿਵਾਰ ਤੇ ਵਿਸ਼ਵਾਸ ਤਿੰਨੇ ਇੱਕ ਦੂਜੇ ਨਾਲ ਟਕਰਾ ਰਹੇ ਸਨ। ਗੁਰਨਾਮ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਦੀ ਪਤਨੀ ਬੱਚਾ ਪੈਦਾ ਕਰ ਨਹੀਂ ਸਕਦੀ ਸੀ ਤੇ ਪਰਿਵਾਰ ਵੱਲੋਂ ਉਹਨਾਂ ਤੇ ਦੂਜੇ ਵਿਆਹ ਦਾ ਦਬਾਅ ਪਾਇਆ ਜਾ ਰਿਹਾ ਸੀ। ਪਰ ਗੁਰਨਾਮ ਸਿੰਘ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਸੀ। ਇਸ ਔਖੇ ਸਮੇਂ ਵਿੱਚ ਉਹ ਅੰਮ੍ਰਿਤਸਰ ਚਲੇ ਗਏ, ਕੁਝ ਪਾਸਟਰ ਦੇ ਸੰਪਰਕ ਵਿੱਚ ਆਏ, ਹੌਲੀ-ਹੌਲੀ ਪ੍ਰੇਅਰ ਮੀਟਿੰਗਸ ਵਿੱਚ ਜਾਣ ਲੱਗ ਪਏ ਤੇ ਗੁਰਨਾਮ ਸਿੰਘ ਦਾ ਦਾਅਵਾ ਹੈ ਕੁਝ ਸਮੇਂ ਬਾਅਦ ਉਹਨਾਂ ਦੇ ਘਰ 3 ਬੱਚੇ ਹੋਏ। ਉਹਨਾਂ ਲਈ ਇਹ ਸਿਰਫ ਪਰਿਵਾਰ ਵਿੱਚ ਆਈ ਖੁਸ਼ੀ ਨਹੀਂ ਸੀ, ਇਹ ਇੱਕ ਅਜਿਹਾ ਤਜਰਬਾ ਸੀ ਜਿਸ ਨੇ ਉਹਨਾਂ ਦਾ ਵਿਸ਼ਵਾਸ ਤੇ ਜ਼ਿੰਦਗੀ ਦਾ ਰੁੱਖ ਬਦਲ ਦਿੱਤਾ। ਅੱਜ ਵੀ ਉਹ ਪੰਜਾਬ ਪੁਲਿਸ ਵਿੱਚ ਸੇਵਾ ਨਿਭਾ ਰਹੇ ਨੇ, ਸਿਰ ਤੇ ਪੱਗ ਵੀ ਹੈ, ਪਰ ਘਰ ਦੇ ਪਿਛਲੇ ਹਿੱਸੇ ਨੂੰ ਉਹਨਾਂ ਨੇ ਇੱਕ ਛੋਟੇ ਚਰਚ ਵਿੱਚ ਬਦਲ ਦਿੱਤਾ ਹੈ ਜਿੱਥੇ ਹਰ ਐਤਵਾਰ ਲਗਭਗ 50 ਲੋਕ ਇਕੱਠੇ ਹੁੰਦੇ ਨੇ। ਨਾ ਉਹਨਾਂ ਦੀ ਪੱਗ ਬਦਲੀ, ਨਾ ਨੌਕਰੀ, ਨਾ ਪੰਜਾਬੀ ਪਹਿਚਾਣ, ਪਰ ਉਹਨਾਂ ਦਾ ਵਿਸ਼ਵਾਸ ਬਦਲ ਚੁੱਕਾ ਸੀ। ਪਰ ਇਹ ਇਕੱਲੇ ਗੁਰਨਾਮ ਸਿੰਘ ਦੀ ਕਹਾਣੀ ਨਹੀਂ, ਪੰਜਾਬ ਦੇ ਕਈ ਪਿੰਡਾਂ ਵਿੱਚ ਅਜਿਹੀਆਂ ਹੋਰ ਵੀ ਬਹੁਤ ਕਹਾਣੀਆਂ ਮੌਜੂਦ ਨੇ। ਕਈ ਲੋਕ ਪੁੱਛਦੇ ਨੇ ਗੁਰਨਾਮ ਸਿੰਘ ਕ੍ਰਿਸਚੀਅਨ ਕਿਉਂ ਬਣਿਆ, ਪਰ ਅਸਲੀ ਸਵਾਲ ਇਹ ਨਹੀਂ। ਅਸਲ ਸਵਾਲ ਇਹ ਹੈ ਆਪਣੀ ਕਮਿਊਨਿਟੀ ਵਿੱਚ ਕਿਹੜੀ ਕਮੀ ਸੀ ਜਿਸ ਨੇ ਗੁਰਨਾਮ ਸਿੰਘ ਨੂੰ ਬਾਹਰ ਜਾਣ ਲਈ ਮਜਬੂਰ ਕਰ ਦਿੱਤਾ। ਇਸ ਸਵਾਲ ਦਾ ਜਵਾਬ ਲੱਭਣ ਤੋਂ ਪਹਿਲਾਂ ਆਓ ਕੁਝ ਆંકੜਿਆਂ ਵੱਲ ਪਹਿਲਾਂ ਨਜ਼ਰ ਮਾਰੀਏ, ਕਿਉਂਕਿ ਕਈ ਵਾਰ ਕਹਾਣੀਆਂ ਤੋਂ ਪਹਿਲਾਂ ਨੰਬਰ ਬਹੁਤ ਕੁਝ ਦੱਸ ਦਿੰਦੇ ਨੇ। 2011 ਦੇ ਸੈਂਸਸ ਮੁਤਾਬਕ ਪੰਜਾਬ ਵਿੱਚ ਕ੍ਰਿਸਚੀਅਨ ਸਿਰਫ 1.26% ਸਨ, ਜਾਨੀ ਲਗਭਗ 3,48,000 ਲੋਕ। ਕਾਗਜ਼ ਤੇ ਦੇਖੀਏ ਤਾਂ ਇਹ ਇੱਕ ਬਹੁਤ ਛੋਟੀ ਕਮਿਊਨਿਟੀ ਲੱਗਦੀ ਹੈ, ਪਰ ਗਰਾਊਂਡ ਤੇ ਤਸਵੀਰ ਕੁਝ ਹੋਰ ਹੀ ਨਜ਼ਰ ਆਉਂਦੀ ਹੈ। ਦਾ ਪ੍ਰਿੰਟ ਦੀ ਰਿਪੋਰਟ ਮੁਤਾਬਕ ਪੰਜਾਬ ਤੇ ਗੁਰਦਾਸਪੁਰ ਵਿੱਚ 600 ਤੋਂ 700 ਚਰਚਿਸ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਵਿੱਚ 60 ਤੋਂ 70% ਪਿਛਲੇ ਕੁਝ ਸਾਲਾਂ ਵਿੱਚ ਹੀ ਬਣੇ ਦੱਸੇ ਜਾ ਰਹੇ ਨੇ। ਯੂਨਾਈਟਿਡ ਕ੍ਰਿਸਚੀਅਨ ਫਰੰਟ ਦੇ ਕਮਲ ਬਖਸ਼ੀ ਦਾਅਵਾ ਕਰਦੇ ਨੇ ਕਿ ਉਹਨਾਂ ਦੀਆਂ ਕਮੇਟੀਆਂ ਪੰਜਾਬ ਦੇ 12,000 ਪਿੰਡਾਂ ਵਿੱਚੋਂ ਲਗਭਗ 8,000 ਪਿੰਡਾਂ ਵਿੱਚ ਮੌਜੂਦ ਨੇ ਤੇ ਕੁਝ ਕ੍ਰਿਸਚੀਅਨਸ ਲੀਡਰਸ ਇਹ ਵੀ ਦਾਅਵਾ ਕਰਦੇ ਨੇ ਕਿ ਪੰਜਾਬ ਵਿੱਚ ਕ੍ਰਿਸਚੀਅਨਸ ਦੀ ਗਿਣਤੀ ਅਸਲ ਵਿੱਚ 1.26% ਤੋਂ ਵੱਧ ਕੇ 15% ਤੱਕ ਪਹੁੰਚ ਗਈ ਹੋ ਸਕਦੀ ਹੈ। ਪਰ 2011 ਤੋਂ ਬਾਅਦ ਰਿਲੀਜਨ ਵਾਈਜ਼ ਕੋਈ ਨਵਾਂ ਆਫੀਸ਼ੀਅਲ ਡਾਟਾ ਰਿਲੀਜ਼ ਨਹੀਂ ਹੋਇਆ, ਇਸ ਲਈ ਪੱਕੇ ਤੌਰ ਤੇ ਕੁਝ ਵੀ ਕਹਿਣਾ ਮੁਸ਼ਕਿਲ ਹੈ। ਤੇ ਇਹ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ, ਜਿਸ ਕਮਿਊਨਿਟੀ ਦੀ ਗਰੋਥ ਨੂੰ ਲੈ ਕੇ ਇੰਨੀ ਚਰਚਾ ਹੁੰਦੀ ਹੈ, ਪੰਜਾਬ ਦੀ ਵਿਧਾਨ ਸਭਾ ਵਿੱਚ ਅੱਜ ਤੱਕ ਉਹਨਾਂ ਦਾ ਇੱਕ ਵੀ ਕ੍ਰਿਸਚੀਅਨ MLA ਨਹੀਂ ਹੋਇਆ। ਆਫੀਸ਼ੀਅਲਸ ਨੰਬਰ ਭਾਵੇਂ ਛੋਟਾ ਹੈ, ਪਰ ਗਰਾਊਂਡ ਐਕਟੀਵਿਟੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ। ਪਰ ਜੇ ਸੱਚੀ ਇੰਨੀ ਗਰੋਥ ਹੋ ਰਹੀ ਹੈ ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਲੋਕ ਕ੍ਰਿਸਚੀਅਨਿਟੀ ਵੱਲ ਕਿਉਂ ਜਾ ਰਹੇ ਨੇ। ਪੰਜਾਬ ਵਿੱਚ ਧਰਮ ਪਰਿਵਰਤਨ ਕੋਈ ਨਵੀਂ ਗੱਲ ਨਹੀਂ। ਔਰੰਗਜ਼ੇਬ ਦੇ ਰਾਜ ਵਿੱਚ ਵੀ ਨਾਨ ਮੁਸਲਿਮਸ ਤੇ ਧਰਮ ਬਦਲਣ ਲਈ ਦਬਾਅ ਪਾਇਆ ਗਿਆ ਸੀ। ਗੁਰੂ ਤੇਗ ਬਹਾਦਰ ਜੀ ਨੇ ਇਸੇ ਦਬਾਅ ਦੇ ਖਿਲਾਫ ਆਪਣਾ ਸਿਰ ਦੇ ਦਿੱਤਾ ਸੀ। ਪਰ 1834 ਨੂੰ ਜਦੋਂ ਲੁਧਿਆਣੇ ਵਿੱਚ 2 ਅਮਰੀਕਨ ਕ੍ਰਿਸਚੀਅਨ ਮਿਸ਼ਨਰੀਜ਼ ਆਏ ਤਾਂ ਉਹਨਾਂ ਦਾ ਤਰੀਕਾ ਬਿਲਕੁਲ ਵੱਖਰਾ ਸੀ। ਉਹ ਤਲਵਾਰ ਨਹੀਂ ਲੈ ਕੇ ਆਏ, ਉਹ ਐਜੂਕੇਸ਼ਨ, ਹਸਪੀਟਲ ਅਤੇ ਭੇਦਭਾਵ ਤੋਂ ਮੁਕਤੀ ਦਾ ਵਾਅਦਾ ਲੈ ਕੇ ਆਏ। ਤਰੀਕਾ ਅੱਜ ਵੀ ਉਹੀ ਹੈ, ਬਸ ਜ਼ਮਾਨਾ ਬਦਲ ਗਿਆ ਹੈ।
2011 ਸੈਂਸਸ ਦੇ ਮੁਤਾਬਿਕ ਪੰਜਾਬ ਵਿੱਚ ਐਸਸੀ ਪਾਪੂਲੇਸ਼ਨ 31.9% ਹੈ, ਜਿਸ ਵਿੱਚ ਮਜ਼੍ਹਬੀ ਸਿੱਖ, ਵਾਲਮੀਕੀ, ਰਾਮਦਾਸੀਏ, ਰਵਿਦਾਸੀਏ ਸ਼ਾਮਿਲ ਨੇ। ਗਰਾਊਂਡ ਰਿਪੋਰਟ ਦੱਸਦੀਆਂ ਨੇ ਕਿ ਕਈ ਪਰਿਵਾਰ ਕ੍ਰਿਸਚੈਨਿਟੀ ਵੱਲ ਇਸ ਕਰਕੇ ਖਿੱਚੇ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਉੱਥੇ ਬਰਾਬਰੀ, ਆਪਣਾਪਣ ਤੇ ਬਿਹਤਰ ਜ਼ਿੰਦਗੀ ਦੀ ਉਮੀਦ ਨਜ਼ਰ ਆਉਂਦੀ ਹੈ। पापा जी का धन्यवाद करता हूँ। प्रभु यीशु मसीह हमारा जिंदा खुदा है। लोग कहते हैं प्रभु यीशु मसीह धर्म चेंज करता है, धर्म नहीं, वो जीवन चेंज करता है। ਕੁਝ ਪਿੰਡਾਂ ਵਿੱਚ ਅੱਜ ਵੀ ਲੋਕ ਬਿਰਾਦਰੀ ਦੇ ਆਧਾਰ ਤੇ ਵੱਖ-ਵੱਖ ਗੁਰਦੁਆਰਿਆਂ ਨਾਲ ਜੁੜੇ ਹੋਏ ਨਜ਼ਰ ਆਉਂਦੇ ਨੇ। ਇੱਕ ਹੀ ਵਾਹਿਗੁਰੂ ਪਰ ਅਲੱਗ ਦਰਵਾਜ਼ੇ। ये जात पात का सवाल करते हैं, तो मजबी सिंह या तुम आओ। आप मजहबी हैं? दरवाजा 2 क्यों है? क्यों है ना, वो तो सब मजबी, अपने मजबी सिंह है, मजबी सिंह इधर जाता है, जिम्मेदार जाता है। ਇਹ ਹਰ ਪਿੰਡ ਦੀ ਕਹਾਣੀ ਨਹੀਂ, ਪਰ ਜਿੱਥੇ ਵੀ ਇਹ ਹੁੰਦਾ ਹੈ ਸਵਾਲ ਸਿਰਫ ਧਰਮ ਦਾ ਨਹੀਂ, ਸਵਾਲ ਇੱਜ਼ਤ ਦਾ ਬਣ ਜਾਂਦਾ ਹੈ। ਪਰ ਇੱਥੇ ਇੱਕ ਕੌੜੀ ਸੱਚਾਈ ਇਹ ਵੀ ਹੈ, ਕਈ ਵਾਰ ਇਨਸਾਨ ਧਰਮ ਤਾਂ ਬਦਲ ਲੈਂਦਾ ਹੈ ਪਰ ਉਸ ਦੇ ਨਾਲ ਹੋਣ ਵਾਲਾ ਵਰਤਾਵ ਨਹੀਂ ਬਦਲਦਾ। ਰਿਪੋਰਟਸ ਦਿਖਾਉਂਦੀਆਂ ਨੇ ਕਿ ਦਲਿਤ ਕ੍ਰਿਸਚੀਅਨਸ ਨੂੰ ਵੀ ਅੱਜ ਸਮਾਜਿਕ ਭੇਦਭਾਵ ਤੇ ਐਸੀ ਸਟੇਟਸ ਨਾਲ ਜੁੜੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਯਾਨੀ ਧਰਮ ਬਦਲਣ ਨਾਲ ਹਰ ਸਮੱਸਿਆ ਆਪਣੇ ਆਪ ਖਤਮ ਨਹੀਂ ਹੋ ਜਾਂਦੀ ਤੇ ਸ਼ਾਇਦ ਇਸ ਕਰਕੇ ਪੰਜਾਬ ਵਿੱਚ ਕਨਵਰਜਨ ਦੀ ਕਹਾਣੀ ਸਿਰਫ ਧਾਰਮਿਕ ਆਸਥਾ ਦੀ ਕਹਾਣੀ ਨਹੀਂ, ਇਹ ਕਹਾਣੀ ਹੈ ਇੱਜ਼ਤ ਦੀ, ਗਰੀਬੀ ਦੀ, ਐਜੂਕੇਸ਼ਨ ਦੀ ਤੇ ਕਈ ਲੋਕਾਂ ਲਈ ਆਪਣੀ ਸਹੀ ਜਗ੍ਹਾ ਲੱਭਣ ਦੀ। ਪਰ ਹੁਣ ਦੇਖਣਾ ਇਹ ਹੈ ਇਹ ਖਾਲੀ ਜਗ੍ਹਾ ਭਰੀ ਕਿਵੇਂ ਜਾਂਦੀ ਹੈ, ਆਖਿਰ ਇਸ ਨੂੰ ਭਰਦਾ ਕੌਣ ਹੈ। ਜਦੋਂ ਅਸੀਂ ਪੁੱਛਦੇ ਹਾਂ ਕਿ ਲੋਕ ਕ੍ਰਿਸਚੈਨਿਟੀ ਵੱਲ ਕਿਉਂ ਖਿੱਚੇ ਜਾ ਰਹੇ ਨੇ ਤਾਂ ਇਸ ਦਾ ਜਵਾਬ ਉਨਾ ਸਿੱਧਾ ਨਹੀਂ ਜਿੰਨਾ ਪਹਿਲੀ ਨਜ਼ਰ ਵਿੱਚ ਲੱਗਦਾ ਹੈ, ਕਿਉਂਕਿ ਕਿਸੇ ਲਈ ਇਹ ਮਦਦ ਦੀ ਕਹਾਣੀ ਹੈ, ਕਿਸੇ ਲਈ ਚਮਤਕਾਰ ਦੀ ਤੇ ਕਿਸੇ ਲਈ ਆਪਣੇਪਨ ਦੀ ਤਲਾਸ਼ ਦੀ। ਤੇ ਸ਼ਾਇਦ ਇਹਨਾਂ ਕਾਰਨਾਂ ਵਿੱਚ ਹੀ ਪੰਜਾਬ ਦੀ ਇਸ ਬਦਲਦੀ ਤਸਵੀਰ ਦਾ ਇੱਕ ਵੱਡਾ ਹਿੱਸਾ ਲੁਕਿਆ ਹੋਇਆ ਹੈ। ਸਭ ਤੋਂ ਪਹਿਲਾ ਕਾਰਨ ਹੈ ਮਦਦ। ਚਰਚ ਸਿਰਫ ਅਰਦਾਸ ਦੀ ਜਗ੍ਹਾ ਨਹੀਂ ਹੁੰਦਾ, ਕਈ ਵਾਰ ਇਹ ਲੋਕਾਂ ਲਈ ਇੱਕ ਪੂਰਾ ਸਪੋਰਟ ਸਿਸਟਮ ਬਣ ਜਾਂਦਾ ਹੈ। ਗੁਰਦਾਸਪੁਰ ਦੇ ਐਡਵੋਕੇਟ ਪੌਲ ਸੰਧੂ ਕਹਿੰਦੇ ਨੇ ਕਿ ਕਈ ਲੋਕਾਂ ਲਈ ਚਰਚ ਇੱਕ ਡੇਰੇ ਵਾਂਗ ਹੈ, ਜਿੱਥੇ ਉਹਨਾਂ ਨੂੰ ਇੱਜ਼ਤ, ਹੌਸਲਾ ਤੇ ਆਪਣਾਪਣ ਮਿਲਦਾ ਹੈ। ਐਜੂਕੇਸ਼ਨ, ਇਲਾਜ ਤੇ ਰਾਸ਼ਨ ਤੋਂ ਵੀ ਵੱਧ ਕੇ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਨਾਲ ਕੋਈ ਖੜਾ ਹੈ। ਪਰ ਜਦੋਂ ਮਦਦ ਦੇ ਨਾਲ ਧਰਮ ਬਦਲਣ ਦਾ ਪ੍ਰੈਸ਼ਰ ਜਾਂ ਐਕਸਪੈਕਟੇਸ਼ਨ ਜੁੜ ਜਾਵੇ ਤਾਂ ਉੱਥੇ ਸਵਾਲ ਖੜੇ ਹੋਣੇ ਲਾਜ਼ਮੀ ਨੇ ਕਿ ਇਹ ਸੱਚੀ ਸੇਵਾ ਹੈ ਜਾਂ ਮਜਬੂਰੀ ਦਾ ਫਾਇਦਾ। ਪਰ ਇਹ ਕਹਾਣੀ ਸਿਰਫ ਮਦਦ ਤੱਕ ਸੀਮਿਤ ਨਹੀਂ, ਕਈ ਲੋਕਾਂ ਨੂੰ ਇੱਕ ਹੋਰ ਚੀਜ਼ ਕ੍ਰਿਸਚੈਨਿਟੀ ਵੱਲ ਖਿੱਚਦੀ ਹੈ ਤੇ ਉਹ ਹੈ ਚਮਤਕਾਰ। ਪੰਜਾਬ ਵਿੱਚ ਕਈ ਜਗ੍ਹਾ ਅਜਿਹੇ ਪ੍ਰੋਗਰਾਮ ਹੁੰਦੇ ਨੇ ਜਿੱਥੇ ਕੈਂਸਰ, ਪੈਰਾਲਾਈਸਿਸ, ਡਿਸੇਬਿਲਿਟੀ, ਡਿਪਰੈਸ਼ਨ ਤੇ ਹੋਰ ਬਿਮਾਰੀਆਂ ਠੀਕ ਕਰਨ ਦਾ ਦਾਅਵਾ ਕੀਤਾ ਜਾਂਦਾ ਹੈ। ਅੱਜ ਇਹ ਪ੍ਰੋਗਰਾਮ ਸਿਰਫ ਚਰਚਾਂ ਤੱਕ ਸੀਮਿਤ ਨਹੀਂ ਰਹੇ, ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓਜ਼ ਲੱਖਾਂ ਲੋਕਾਂ ਤੱਕ ਪਹੁੰਚ ਰਹੀਆਂ ਨੇ। ਕੁਝ ਵੀਡੀਓਜ਼ ਵਿੱਚ ਲੋਕ ਸਟੇਜ ਤੇ ਆ ਕੇ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਬਿਮਾਰੀ ਠੀਕ ਹੋ ਗਈ, ਕੁਝ ਕਹਿੰਦੇ ਨੇ ਕਿ ਉਹ ਪਹਿਲਾਂ ਬੋਲ ਨਹੀਂ ਸਕਦੇ ਸੀ। एक कमजोरी थी, एक निर्बलताई थी कि मैं किसी के सामने बोल नहीं सकता। जब मैंने मसीह को जाना तो मेरी जिंदगी की सबसे बड़ी कमजोरी, सबसे बड़ी निर्बलताई, किसी से बात नहीं कर सकती थी, वो कमजोरी मेरी जिंदगी से दूर हो गई। मैं देख रहा हूँ कि अगले 6 महीने के अंदर शैतान आपके शरीर में एक रोग डालेगा, डालकर आपको मृत्यु में ले जाएगा। कि ब्लड के अंदर का थायराइड जैसा रिपोर्ट आज प्रभु चंगाई दे रहा है। ਕੁਝ ਕਹਿੰਦੇ ਨੇ ਕਿ ਉਹ ਪਹਿਲਾਂ ਤੁਰ ਨਹੀਂ ਸਕਦੇ ਸੀ, ਪਰ ਪ੍ਰੋਬਲਮ ਇਹ ਹੈ ਅਕਸਰ ਇਹ ਕਲੇਮਸ ਦਾ ਕੋਈ ਵੀ ਮੈਡੀਕਲ ਪ੍ਰੂਫ ਨਹੀਂ ਮਿਲਦਾ। 2022 ਵਿੱਚ ਇੱਕ 4 ਸਾਲ ਦੀ ਬੱਚੀ ਤਨੀਸ਼ਾ ਕੈਂਸਰ ਨਾਲ ਜੂਝ ਰਹੀ ਸੀ। ਉਹਦੇ ਪਰਿਵਾਰ ਨੇ 50,000 ਦੇ ਕੇ ਪਾਸਟਰ ਬਲਜਿੰਦਰ ਸਿੰਘ ਦੀਆਂ ਹੀਲਿੰਗ ਸੈਸ਼ਨਸ ਤੇ ਭਰੋਸਾ ਕੀਤਾ ਤੇ ਮੈਡੀਕਲ ਇਲਾਜ ਛੱਡ ਦਿੱਤਾ, ਪਰ ਉਹ ਬੱਚੀ ਬਚ ਨਹੀਂ ਸਕੀ। ਅੰਮ੍ਰਿਤਸਰ ਦੇ ਸੀਨੀਅਰ ਕ੍ਰਿਸਚੀਅਨ ਲੀਡਰ ਡਾਕਟਰ PK ਸਮੰਤਾ ਰॉय ਦਾ ਕਹਿਣਾ ਹੈ ਇਹ ਫੇਥ ਹੀਲਰਸ ਨਹੀਂ, ਇਹ ਫੇਕ ਹੀਲਰਸ ਨੇ। ਪਰ ਇਨਸਾਨ ਦੀ ਫਿਤਰਤ ਇਹ ਹੈ ਜਦੋਂ ਤਕਲੀਫ ਹੋਵੇ ਉਹ ਪਹਿਲਾਂ ਇਲਾਜ ਨਹੀਂ ਉਮੀਦ ਲੱਭਦਾ ਹੈ। ਤੇ ਕਈ ਲੋਕਾਂ ਲਈ ਸਭ ਤੋਂ ਵੱਡੀ ਖਿੱਚ ਨਾ ਮਦਦ ਹੁੰਦੀ ਹੈ ਨਾ ਚਮਤਕਾਰ, ਉਹ ਹੁੰਦੀ ਹੈ ਆਪਣਾਪਨ। ਜਦੋਂ ਘਰ ਵਿੱਚ ਸੁਣਨ ਵਾਲਾ ਕੋਈ ਨਾ ਹੋਵੇ, ਜਦੋਂ ਪਿੰਡ ਵਿੱਚ ਇੱਜ਼ਤ ਨਾ ਮਿਲੇ ਤੇ ਜਦੋਂ ਬੰਦਾ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ,
ਉੱਥੇ ਜੇ ਕੋਈ ਉਸ ਨੂੰ ਜਾਤ ਨਾਲ ਨਹੀਂ ਇਨਸਾਨ ਸਮਝ ਕੇ ਅਪਣਾਵੇ ਤਾਂ ਉਸ ਵੱਲ ਖਿੱਚਿਆ ਜਾਣਾ ਕੁਦਰਤੀ ਗੱਲ ਹੈ। ਪਰ ਜੇ ਪੰਜਾਬ ਭਰ ਵਿੱਚ ਇਹ ਸਭ ਇੰਨੇ ਵੱਡੇ ਪੈਮਾਨੇ ਤੇ ਹੋ ਰਿਹਾ ਹੈ ਤਾਂ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ, ਇੰਨੇ ਵੱਡੇ ਸਮਾਗਮ, ਇੰਨੇ ਪ੍ਰੇਅਰ ਸੈਂਟਰਸ, ਸਕੂਲਸ, ਹੈਲਥ ਕੇਅਰ ਪ੍ਰੋਜੈਕਟਸ, ਆਖਿਰ ਇਹ ਸਭ ਚੱਲਦਾ ਕਿਵੇਂ ਹੈ ਤੇ ਇਸ ਲਈ ਪੈਸਾ ਆਉਂਦਾ ਕਿੱਥੋਂ ਹੈ? ਇਸ ਸਵਾਲ ਦਾ ਜਵਾਬ ਇੰਨਾ ਸਿੰਪਲ ਨਹੀਂ ਹੈ। 2023 ਦੀ ਰਾਜ ਸਭਾ ਦੀ ਰਿਪੋਰਟ ਵਿੱਚ ਗਵਰਨਮੈਂਟ ਨੇ ਦੱਸਿਆ ਕਿ ਇੰਡੀਆ ਦੀਆਂ NGOs ਨੂੰ 3 ਸਾਲਾਂ ਵਿੱਚ 2430 ਕਰੋੜ ਤੋਂ ਵੱਧ ਫੋਰਨ ਫੰਡਿੰਗ ਮਿਲੀ ਹੈ। ਪਰ ਇਹ ਪੈਸਾ ਸਿਰਫ ਪੰਜਾਬ ਜਾਂ ਰਿਲੀਜੀਅਸ ਐਕਟੀਵਿਟੀਜ਼ ਲਈ ਨਹੀਂ ਆਉਂਦਾ। ਇਸ ਵਿੱਚ ਐਜੂਕੇਸ਼ਨ, ਹੈਲਥ ਕੇਅਰ, ਚਾਈਲਡ ਵੈਲਫੇਅਰ, ਡਿਜ਼ਾਸਟਰ ਰਿਲੀਫ ਤੇ ਹੋਰ ਕਈ ਤਰ੍ਹਾਂ ਦੇ ਸੋਸ਼ਲ ਪ੍ਰੋਜੈਕਟਸ ਵੀ ਸ਼ਾਮਿਲ ਨੇ। ਪਰ ਸਵਾਲ ਉਦੋਂ ਖੜੇ ਹੁੰਦੇ ਨੇ ਜਦੋਂ ਬਾਹਰੋਂ ਆਉਂਦਾ ਪੈਸਾ ਧਰਮ ਪ੍ਰਚਾਰ ਤੇ ਧਰਮ ਬਦਲਣ ਦੇ ਆਰੋਪਾਂ ਨਾਲ ਜੁੜ ਜਾਵੇ। 2024 ਵਿੱਚ ਹੋਮ ਮਿਨਿਸਟਰੀ ਨੇ ਕੁਝ ਕ੍ਰਿਸਚੀਅਨ ਲਿੰਕਡ ਆਰਗੇਨਾਈਜੇਸ਼ਨਸ ਦੀ ਫੋਰਨ ਫੰਡਿੰਗ ਦੀ ਪਰਮਿਸ਼ਨ ਰੱਦ ਕਰ ਦਿੱਤੀ। ਸਰਕਾਰ ਦਾ ਕਹਿਣਾ ਹੈ ਕਿ ਕੁਝ ਆਰਗੇਨਾਈਜੇਸ਼ਨ ਵੱਲੋਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ ਤੇ ਚਿੰਤਾ ਜਤਾਈ ਗਈ ਕਿ ਕੁਝ ਫੰਡਸ ਦਾ ਇਸਤੇਮਾਲ ਧਰਮ ਪਰਿਵਰਤਨ ਨੂੰ ਉਤਸ਼ਾਹਿਤ ਕਰਨ ਲਈ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕ੍ਰਿਸਚੀਅਨ ਆਰਗੇਨਾਈਜੇਸ਼ਨਸ ਦਾ ਕਹਿਣਾ ਹੈ ਕਿ ਇਹ ਪੈਸਾ ਸਕੂਲਸ, ਹਸਪੀਟਲਸ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਵਰਤਿਆ ਜਾਂਦਾ ਹੈ ਤੇ ਫੰਡਿੰਗ ਰੋਕਣ ਦਾ ਅਸਰ ਸਭ ਤੋਂ ਵੱਧ ਕਮਜ਼ੋਰ ਵਰਗ ਤੇ ਪਵੇਗਾ। ਇਸ ਲਈ ਪੈਸੇ ਦੀ ਇਹ ਕਹਾਣੀ ਇੰਨੀ ਸਿੱਧੀ ਵੀ ਨਹੀਂ। ਕਿਸੇ ਲਈ ਇਹ ਸੇਵਾ ਹੈ ਤੇ ਕਿਸੇ ਲਈ ਸਵਾਲ। ਪਰ ਇਹ ਬਹਿਸ ਸਿਰਫ ਰਿਪੋਰਟਸ ਤੇ ਆਰੋਪਾਂ ਤੱਕ ਸੀਮਿਤ ਨਹੀਂ ਰਹੀ। ਹੌਲੀ-ਹੌਲੀ ਇਹ ਪੰਜਾਬ ਦੀਆਂ ਸੜਕਾਂ ਤੱਕ ਪਹੁੰਚ ਗਈ ਤੇ ਜਦੋਂ ਬਹਿਸ ਸੜਕਾਂ ਤੱਕ ਪਹੁੰਚ ਜਾਵੇ ਤਾਂ ਉੱਥੇ ਟੈਨਸ਼ਨ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ-ਜਿਵੇਂ ਕਨਵਰਜਨ ਦੀ ਡਿਬੇਟ ਵਧੀ, ਪੰਜਾਬ ਵਿੱਚ ਟੈਨਸ਼ਨ ਵੀ ਵਧੀ। ਅਗਸਤ 2022 ਵਿੱਚ ਅੰਮ੍ਰਿਤਸਰ ਦੇ ਦਾਦੂਆਣਾ ਪਿੰਡ ਵਿੱਚ ਇੱਕ ਕ੍ਰਿਸਚੀਅਨ ਪ੍ਰੇਅਰ ਮੀਟਿੰਗ ਦੌਰਾਨ ਹੰਗਾਮਾ ਹੋਇਆ। ਨਿਹੰਗ ਸਿੰਘਾਂ ਦੇ ਇੱਕ ਗਰੁੱਪ ਨੇ ਫੋਰਸਡ ਕਨਵਰਜਨ ਦਾ ਇਲਜ਼ਾਮ ਲਾ ਕੇ ਸਭਾ ਰੋਕਣ ਦੀ ਕੋਸ਼ਿਸ਼ ਕੀਤੀ। ਪਾਸਟਰ ਨੂੰ ਆਪਣੀ ਜਾਨ ਬਚਾਉਣ ਲਈ ਲੁਕਣਾ ਪਿਆ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਧਰਮ ਤਬਦੀਲ ਕਰੇ। ਤੇ ਜਦੋਂ ਇਹ ਇਹੋ ਜਿਹੇ ਕਰਮ ਕਰ ਰਹੇ ਆ ਤੇ ਹਰ ਇੱਕ ਵੀਰ ਨੂੰ, ਹਰ ਇੱਕ ਜਿਹੜੇ ਜਾਗਰੂਕ ਲੋਕ ਨੇ, ਉਹਨਾਂ ਨੂੰ ਭਾਵੇਂ ਉਹ ਕਿਸੇ ਧਰਮ ਦੇ ਵਿੱਚ ਹੀ ਰਹਿੰਦਾ ਹੈ, ਉਹਨਾਂ ਨੂੰ ਇਹਨਾਂ ਪਖੰਡੀ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ। ਅਗਲੇ ਹੀ ਦਿਨ ਤਰਨਤਾਰਨ ਦੇ ਠਾਕਰਪੁਰਾ ਪਿੰਡ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ। CCTV ਫੁਟੇਜ ਵਿੱਚ ਕੁਝ ਨਕਾਬਪੋਸ਼ ਲੋਕ ਚਰਚ ਦੇ ਅੰਦਰ ਵੜਦੇ ਨਜ਼ਰ ਆਏ। ਜੀਸਸ ਤੇ ਮੈਰੀ ਦੀਆਂ ਮੂਰਤੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ। ਬਾਹਰ ਖੜੀ ਪਾਸਟਰ ਦੀ ਕਾਰ ਨੂੰ ਅੱਗ ਲਾ ਦਿੱਤੀ ਗਈ। ਇਸ ਕੰਟਰੋਵਰਸੀ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਸਾਹਮਣੇ ਆਇਆ। ਇੱਕ ਬਿਆਨ ਦੌਰਾਨ ਉਹਨਾਂ ਨੇ ਜੀਸਸ ਬਾਰੇ ਕਿਹਾ, ਜੋ ਆਪਣੇ ਆਪ ਨੂੰ ਨਹੀਂ ਬਚਾ ਸਕੇ ਉਹ ਹੋਰਾਂ ਨੂੰ ਕਿਵੇਂ ਬਚਾਉਣਗੇ। ਵੀ ਤੁਸੀਂ 10-20 ਸਾਲ ਹੋ ਗਏ ਜੇ ਤੁਹਾਡੇ ਮੂੰਹ ਵੱਲ ਵੇਂਦਿਆਂ ਨੂੰ ਸਾਨੂੰ, ਤੁਸੀਂ ਗੁਰੂਆਂ ਨੂੰ ਸ਼ੈਤਾਨ ਕਹੋ, ਤੁਸੀਂ ਕਹੋ ਸਿੱਖਾਂ ਨੂੰ ਵੀ ਗੁਰੂਆਂ ਦੀ ਬਾਣੀ ਸ਼ੈਤਾਨ ਦੀ ਬਾਣੀ ਹੈ, ਸੁਣਨੀ ਨਹੀਂ। ਤੁਸੀਂ ਇਹ ਕਹੋ ਵੀ ਗੁਰੂ ਘਰ ਨਹੀਂ ਜਾਣਾ, ਉੱਥੋਂ ਪ੍ਰਸ਼ਾਦ ਨਹੀਂ ਛਕਣਾ ਕਿਉਂਕਿ ਇਹ ਸ਼ੈਤਾਨ ਦਾ ਪ੍ਰਸ਼ਾਦ ਇਹਨੂੰ ਭੋਗ ਲੱਗਾ। ਤੁਸੀਂ ਸਿੱਖਾਂ ਨੂੰ ਗੁਰੂ ਘਰ ਦਾ ਲੰਗਰ ਛਕਣ ਤੋਂ ਰੋਕੋ। ਤੇ ਮੈਂ ਜੇ ਇਹ ਕਹਿ ਦਿੱਤਾ ਸੱਚ ਵੀ ਯਿਸੂ ਮਸੀਹ ਆਪਣੇ ਆਪ ਨੂੰ ਸੂਲੀ ਤੋਂ ਨਹੀਂ ਬਚਾ ਸਕਿਆ, ਇਹਦਾ ਅਰਥ ਕੀ ਹੈ? ਜਦੋਂ ਯਿਸੂ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ ਤੇ ਉਹਨੇ ਸ਼ਬਦ ਬੋਲੇ ਨੇ, ਗੋਡ ਵਾਈ ਹੈਵ ਯੂ ਫੋਰਸੇਕਨ ਮੀ। ਇਹਦਾ ਪੰਜਾਬੀ 'ਚ ਅਰਥ ਹੈ, ਪਰਮਾਤਮਾ ਤੂੰ ਮੇਰਾ ਸਾਥ ਛੱਡ ਦਿੱਤਾ। ਕਿਉਂ ਛੱਡਿਆ? ਯਿਸੂ ਮਸੀਹ ਨੇ ਸਵਾਲ ਕੀਤਾ ਪਰਮਾਤਮਾ ਨੂੰ ਵੀ ਤੂੰ ਮੇਰਾ ਸਾਥ ਕਿਉਂ ਛੱਡਿਆ ਹੈ? ਕ੍ਰਿਸਚੀਅਨ ਕਮਿਊਨਿਟੀ ਦੇ ਕੁਝ ਮੈਂਬਰਸ ਨੇ ਇਸ ਬਿਆਨ ਖਿਲਾਫ ਪ੍ਰੋਟੈਸਟ ਕੀਤਾ ਤੇ ਪੁਲਿਸ ਐਕਸ਼ਨ ਦੀ ਮੰਗ ਕੀਤੀ। ਇਹ ਇਨਸੀਡੈਂਟ ਸਿਰਫ ਬਿਲਡਿੰਗਸ ਤੇ ਅਟੈਕਸ ਨਹੀਂ ਸੀ, ਇਹ ਪੰਜਾਬ ਦੇ ਅੰਦਰ ਵੱਧ ਰਹੀ ਬੇਚੈਨੀ ਦੀ ਨਿਸ਼ਾਨੀ ਨੇ। ਇੱਕ ਪਾਸੇ ਕ੍ਰਿਸਚੀਅਨ ਕਮਿਊਨਿਟੀਜ਼ ਕਹਿ ਰਹੀ ਹੈ ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਸਿੱਖ ਗਰੁੱਪਸ ਦਾ ਕਹਿਣਾ ਸੀ ਇਹ ਫੋਰਸਡ ਕਨਵਰਜਨ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਪਰ ਇੱਥੇ ਇਹ ਗੱਲ ਕਲੀਅਰ ਕਰਨੀ ਜ਼ਰੂਰੀ ਹੈ, ਨਾ ਹਰ ਪਾਸਟਰ ਫਰਾਡ ਹੈ, ਨਾ ਹਰ ਸਿੱਖ ਵਾਇਲੈਂਸ ਨੂੰ ਸਪੋਰਟ ਕਰਦਾ ਹੈ। ਗਰਾਊਂਡ ਤੇ ਟੈਨਸ਼ਨ ਰੀਅਲ ਹੈ, ਪਰ ਵਾਇਲੈਂਸ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਹੁੰਦਾ। ਜੇ ਕਨਵਰਜਨ ਦਾ ਮੁੱਦਾ ਸੱਚਮੁੱਚ ਗੰਭੀਰ ਹੈ ਤਾਂ ਜਵਾਬ ਗੁੱਸੇ ਵਿੱਚ ਨਹੀਂ, ਜਵਾਬ ਉਹਨਾਂ ਕਾਰਨਾਂ ਨੂੰ ਸਮਝਣ ਵਿੱਚ ਹੈ ਜਿਨ੍ਹਾਂ ਕਰਕੇ ਲੋਕ ਆਪਣੇ ਹੀ ਸਮਾਜ ਤੋਂ ਦੂਰ ਮਹਿਸੂਸ ਕਰਨ ਲੱਗਦੇ ਨੇ। ਤੇ ਇਸੇ ਸਵਾਲ ਨੇ ਸਿੱਖ ਆਰਗੇਨਾਈਜੇਸ਼ਨ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ। ਜਿਵੇਂ-ਜਿਵੇਂ ਕਨਵਰਜਨ ਦੀ ਡਿਬੇਟ ਵਧੀ, ਸਿੱਖ ਆਰਗੇਨਾਈਜੇਸ਼ਨ ਵੀ ਚੁੱਪ ਨਹੀਂ ਬੈਠੀਆਂ। 2021 ਵਿੱਚ SGPC ਨੇ ਘਰ-ਘਰ ਅੰਦਰ ਧਰਮਸਾਲ ਕੰਪੇਨ ਸ਼ੁਰੂ ਕੀਤੀ। ਇਸ ਕੈਂਪੇਨ ਵਿੱਚ ਸਿੱਖ ਪ੍ਰਚਾਰਕ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸਿੱਖ ਇਤਿਹਾਸ, ਗੁਰਬਾਣੀ ਤੇ ਸਿੱਖ ਪਹਿਚਾਣ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਅਕਾਲ ਤਖਤ ਦੇ ਫਾਰਮਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਖੁਦ ਇੱਕ ਦਲਿਤ ਕਮਿਊਨਿਟੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਓਪਨਲੀ ਕਿਹਾ ਕਿ ਕ੍ਰਿਸਚੀਅਨ ਮਿਸ਼ਨਰੀਜ਼ ਵਿਦੇਸ਼ੀ ਪੈਸੇ ਦੇ ਸਹਾਰੇ ਪੰਜਾਬ ਵਿੱਚ ਧਰਮ ਪਰਿਵਰਤਨ ਨੂੰ ਉਤਸ਼ਾਹਿਤ ਕਰ ਰਹੇ ਨੇ। ਪਰ 2026 ਤੱਕ ਇਸ ਮਸਲੇ ਨੂੰ ਲੈ ਕੇ ਸਿੱਖ ਲੀਡਰਸ਼ਿਪ ਦੇ ਅੰਦਰ ਵੀ ਵੱਖ-ਵੱਖ ਰਵੱਈਆ ਸਾਹਮਣੇ ਆਇਆ। ਅਕਾਲ ਤਖਤ ਦੇ
ਐਕਟਿੰਗ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੱਡੇ ਪੈਮਾਨੇ ਤੇ ਹੋ ਰਹੇ ਕਨਵਰਜਨ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ, ਪਰ ਨਾਲ ਹੀ ਉਹਨਾਂ ਨੇ ਸਿੱਖ ਸੰਗਤ ਨੂੰ ਗੁਰਬਾਣੀ, ਸਿੱਖ ਰਹਿਤ ਅੰਮ੍ਰਿਤ ਤੇ ਸਿੱਖ ਪਰੰਪਰਾ ਨਾਲ ਮਜ਼ਬੂਤੀ ਨਾਲ ਜੁੜੇ ਰਹਿਣ ਦੀ ਅਪੀਲ ਵੀ ਕੀਤੀ। ਯਾਨੀ ਸਿੱਖ ਰਿਸਪੌਂਸ ਸਿਰਫ ਵਿਰੋਧ ਤੱਕ ਸੀਮਿਤ ਨਹੀਂ ਰਿਹਾ। ਇੱਕ ਪਾਸੇ ਕਨਵਰਜਨ ਨੂੰ ਲੈ ਕੇ ਚਿੰਤਾ ਸੀ ਤੇ ਦੂਜੇ ਪਾਸੇ ਆਪਣੇ ਲੋਕਾਂ ਨੂੰ ਸਿੱਖ ਵਿਰਸੇ ਨਾਲ ਦੁਬਾਰਾ ਜੋੜਨ ਦੀ ਕੋਸ਼ਿਸ਼। ਪਰ ਕ੍ਰਿਟਿਕਸ ਦਾ ਕਹਿਣਾ ਹੈ ਕਿ ਸਿਰਫ ਪ੍ਰਚਾਰ ਨਾਲ ਗੱਲ ਨਹੀਂ ਬਣੇਗੀ, ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਲੋਕ ਦੂਰ ਜਾ ਕਿਉਂ ਰਹੇ ਨੇ। ਸਿੱਖ ਪਰੰਪਰਾ ਵਿੱਚ ਲੰਗਰ ਬਰਾਬਰੀ ਦੀ ਸਭ ਤੋਂ ਵੱਡੀ ਮਿਸਾਲ ਹੈ, ਪਰ ਸਵਾਲ ਅੱਜ ਵੀ ਮੌਜੂਦ ਹੈ ਕਿ ਇਹ ਬਰਾਬਰੀ ਹਰ ਪਿੰਡ ਤੇ ਹਰ ਕਮਿਊਨਿਟੀ ਤੱਕ ਸੱਚਮੁੱਚ ਪਹੁੰਚੀ ਹੈ। ਜਿੱਥੇ ਕਾਸਟ ਦੇ ਆਧਾਰ ਤੇ ਵੱਖ-ਵੱਖ ਧਾਰਮਿਕ ਥਾਵਾਂ ਬਣ ਜਾਣ ਤੇ ਜਿੱਥੇ ਕੋਈ ਬੰਦਾ ਆਪਣੇ ਹੀ ਪਿੰਡ ਵਿੱਚ ਆਪਣਾਪਨ ਮਹਿਸੂਸ ਨਾ ਕਰੇ, ਉੱਥੇ ਸਿਰਫ ਧਰਮ ਪਰਿਵਰਤਨ ਨੂੰ ਦੋਸ਼ ਦੇਣਾ ਕਾਫੀ ਨਹੀਂ ਹੁੰਦਾ। ਇਸ ਲਈ ਸਵਾਲ ਸਿਰਫ ਇਹ ਨਹੀਂ ਹੈ ਕਿ ਮਿਸ਼ਨਰੀਜ਼ ਕੀ ਕਰ ਰਹੇ ਨੇ, ਸਵਾਲ ਇਹ ਵੀ ਹੈ ਕਿ ਅਸੀਂ ਆਪਣੇ ਲੋਕਾਂ ਲਈ ਕੀ ਕਰ ਰਹੇ ਹਾਂ। ਪੰਜਾਬ ਵਿੱਚ ਧਰਮ ਬਦਲਣ ਦੀ ਹਰ ਕਹਾਣੀ ਇੱਕੋ ਜਿਹੀ ਨਹੀਂ। ਕਿਸੇ ਲਈ ਇਹ ਦੁੱਖ ਦੀ ਕਹਾਣੀ ਹੈ, ਕਿਸੇ ਲਈ ਉਮੀਦ ਦੀ ਤੇ ਕਿਸੇ ਲਈ ਆਪਣੇਪਨ ਦੀ ਤਲਾਸ਼ ਦੀ। ਪਰ ਇਹਨਾਂ ਸਾਰੀਆਂ ਕਹਾਣੀਆਂ ਦੇ ਵਿਚਕਾਰ ਇੱਕ ਸਵਾਲ ਵਾਰ-ਵਾਰ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਮੈਨੂੰ ਇੱਜ਼ਤ ਕਿੱਥੋਂ ਮਿਲੇਗੀ। ਜਿੱਥੇ ਝੂਠੇ ਮੈਡੀਕਲ ਦਾਅਵੇ ਹੁੰਦੇ ਨੇ, ਉੱਥੇ ਐਕਸ਼ਨ ਕਿਉਂ ਨਹੀਂ ਹੁੰਦਾ। ਜਿੱਥੇ ਮਜਬੂਰੀ ਨੂੰ ਫੇਥ ਦੇ ਨਾਮ ਤੇ ਵਰਤਿਆ ਜਾਂਦਾ ਹੈ, ਉੱਥੇ ਹਿਸਾਬ ਕਿਉਂ ਨਹੀਂ ਮੰਗਿਆ ਜਾਂਦਾ। ਤੇ ਜਿੱਥੇ ਜਾਤ-ਪਾਤ, ਗਰੀਬੀ, ਕਰਜ਼ਾ, ਨਸ਼ਾ ਤੇ ਬੇਰੁਜ਼ਗਾਰੀ ਅੱਜ ਵੀ ਲੋਕਾਂ ਦੀ ਜ਼ਿੰਦਗੀ ਨੂੰ ਤੋੜ ਰਹੇ ਨੇ, ਉੱਥੇ ਸਿਆਸਤ ਹੱਲ ਲੱਭਣ ਦੀ ਬਜਾਏ ਸਿਰਫ ਬਹਿਸ ਕਿਉਂ ਕਰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਲੰਗਰ ਸਿਰਫ ਰੋਟੀ ਲਈ ਸ਼ੁਰੂ ਨਹੀਂ ਕੀਤਾ ਸੀ। ਲੰਗਰ ਇੱਕ ਸੋਚ ਸੀ ਕਿ ਕਿਸੇ ਨੂੰ ਵੀ ਆਪਣੇ ਆਪ ਤੋਂ ਛੋਟਾ ਮਹਿਸੂਸ ਨਾ ਕਰਨਾ ਪਵੇ, ਕਿ ਕਿਸੇ ਨੂੰ ਵੀ ਆਪਣਾਪਨ ਲੱਭਣ ਲਈ ਦਰ-ਦਰ ਨਾ ਭਟਕਣਾ ਪਵੇ। ਜਿਸ ਦਿਨ ਪੰਜਾਬ ਆਪਣੇ ਹਰ ਇਨਸਾਨ ਨੂੰ, ਚਾਹੇ ਉਹ ਕਿਸੇ ਵੀ ਜਾਤ, ਕਲਾਸ ਜਾਂ ਬੈਕਗ੍ਰਾਉਂਡ ਤੋਂ ਹੋਵੇ, ਬਰਾਬਰੀ, ਸਹਾਰਾ ਤੇ ਸਨਮਾਨ ਦੇਵੇਗਾ, ਉਸ ਦਿਨ ਬਾਹਰੋਂ ਆਉਂਦੀ ਕੋਈ ਵੀ ਆਵਾਜ਼ ਬੰਦ ਹੋ ਜਾਵੇਗੀ। ਸ਼ਾਇਦ ਪੰਜਾਬ ਦੀ ਅਸਲੀ ਲੜਾਈ ਧਰਮ ਦੀ ਨਹੀਂ, ਪੰਜਾਬ ਦੀ ਅਸਲੀ ਲੜਾਈ ਆਪਣੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਣ ਦੀ ਹੈ। ਜਦੋਂ ਕੋਈ ਬੰਦਾ ਆਪਣਾ ਧਰਮ ਬਦਲਦਾ ਹੈ, ਸਵਾਲ ਅਕਸਰ ਉਸ ਦੇ ਫੈਸਲੇ ਤੇ ਉਠਾਏ ਜਾਂਦੇ ਨੇ, ਪਰ ਸ਼ਾਇਦ ਪਹਿਲਾਂ ਇਹ ਪੁੱਛਣਾ ਚਾਹੀਦਾ ਹੈ ਉਸ ਨੂੰ ਇਹ ਫੈਸਲੇ ਤੱਕ ਪਹੁੰਚਣ ਲਈ ਮਜਬੂਰ ਕਿਸ ਨੇ ਕੀਤਾ। ਤੁਹਾਡੇ ਹਿਸਾਬ ਨਾਲ ਪੰਜਾਬ ਵਿੱਚ ਕ੍ਰਿਸਚੀਅਨਿਟੀ ਵਧਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਤੇ ਜੇ ਕਿਸੇ ਬੰਦੇ ਨੂੰ ਆਪਣੇ ਹੀ ਪਿੰਡ, ਆਪਣੇ ਹੀ ਧਰਮ ਵਿੱਚ ਸਨਮਾਨ ਨਾ ਮਿਲੇ ਤਾਂ ਜ਼ਿੰਮੇਵਾਰੀ ਕਿਸ ਦੀ ਹੈ? ਕਮੈਂਟਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।